प्राणी क्या मेरा क्या तेरा, जैसे तरवर पंख पसे, जल की पीत पवन का थंपा, रक्त बुंद का गारा, हाड मास नाड़ी को पिंजर, पंखी बसे बेचारा। प्राणी क्या मेरा क्या तेरा, जैसे तरवर पंख बसेरा, राखो कंध उसारो नीमा, साढ़े तीन हाथ तेरी सीमा। गुरु जी की बड़ा वड्डा घर बना लिया, बड़िया डूंगिया नीयां पुट लियां, पर साढ़े तीन हाथ तेरी सीमा, सीमा तेरी साढ़े तीन हाथी है। बंदा अपने साढ़े तीन हाथ का होता है, जे बंदे का कद लंबा है तो हाथ भी लंबा ही होता है, अपने साढ़े तीन हाथ का होता है हर बंदा। जिदा हुण जदों मिण इत्थे तक कूणी तक मिणदे आ ना आपां, अपने आप नूं मिण के वेखिओ, इहनूं इक हथ कहिंदे आ। जे अपने आप नूं इदां मिण के वेखोगे, हर बंदा अपने साढ़े तीन हथ दा हुंदा है, ते इदू वध जगह थोड़ा मल लैणी है, इत्थे आ के सीमा मुक जांदी है। कहिंदे ठीक है कमरे भावें 50 बना लै, 10 बैडरूम बना लै, पर दसां विच सौ थोड़ा चलिया है, सौण लई ते साढ़े तीन हथ धरती हुई चाहीदी है। तैनूं बैड दे उत्ते साढ़े तीन हाथ जगह ही मलदा है, तू वध थोड़ा, साढ़े तीन हाथ तेरी सीमा, इत्थे जाके ते मुक जाना है। ये थोड़ा भी जे चार बैडरूम का घर बनिया तो चारां च थोड़ा सौ सकना है, सौएगा तो उन्नी की जगह जी, मान कहदा करदा है। साढ़े तीन हाथ तेरी सीमा की इदा दे बचन जदों पढ़ी दा तो हैरान होई दा है। ऐसिया ऐसिया चोटा गुरु जी करते हैं ना, कई बार ऐसे तीर मारते हैं। भगत कबीर साहब जी का बचन पढ़ते हैं कि भाई शर्म नहीं आती जो ए कहना भी मेरा घर रह लै जिन्ना चिर रहना है, मालक बदलते ने घर, बंदा मर जाता कदे मकान रोंदा नहीं वेख्या किसी ने, जमीना छड़ के तुर जाता जमीना रोंदियां नहीं वेखिया किसी ने, पैसा नहीं रोंदा प्रॉपर्टियां नहीं रोंदियां प्लाट नहीं रोंदे, कहिंदे मर मगरों लो नवा तैयार बैठा है। इहनूं कहिंदे ने खसम मरे तो नार ना रोवे, उस रखवारा और होवे, कहिंदे मर तू। वेखो गुरु जी का बचन जदों आपां ऐ पढ़दे आ ना, हुण जे ते आपां इहदा अर्थ इदां करिए, खसम मरे तो नार ना रोवे, उस रखवारा और होवे, वी वेखो वी जे खसम मर जांदा है ते नार नहीं रोंदी, वह कहती चल कोई नहीं रोण की की लोड़ है, होर तैयार बैठा। अर्थ वेखो किदां दा बन गया, पर इहदा अर्थ की है, हर बंदा प्लाट जायदाद प्रॉपर्टी का खसम बनिया होया आप ही, भी मैं इन्नी प्रॉपर्टी का मालिक हाँ, मैं इन्नी जायदाद का मालिक, मेरी इन्नी जमीन है, मैं इन्नी जमीन का मालिक हाँ, मैं एड्डी कोठी का मालिक हाँ, मैं एड्डी गड्डी का मालिक हाँ, आप ही खसम बनिया होया है। ये माया का खसम बनिया होया है, ये प्रॉपर्टियां का मालिक बनिया होया है, पर जिदन मरता है ये माया नहीं रोंदी, ये प्रॉपर्टियां नहीं रोंदियां, खसम मरे तो नार ना रोवे, कहिंदे तू मर दूजा तैयार बैठा है, उस रखवारा और रोवे। नाल दी नाल ही बच्चियां दे नां लग जांदी है प्रॉपर्टी जायदाद, बच्चियां दे नां लग जांदी है, ये प्रॉपर्टियां नहीं रोंदियां। इस करके देखो कैसियां चोटां करदे ने, कहिंदे शर्म नहीं आउंदी, साढ़े तीन हाथ तेरी सीमा, तेरी जिहड़ी सीमा है वह साढ़े तीन हाथ ही है, इदू वध जगह थोड़ा मल लेंगा भाई, इदू वध धरती थोड़ा मल लेंगा, इन्नी जगह ही चाहीदी है ना हुण सारिआं नूं। लो हुण पढ़ो सुनो, लाज ना मरो कहो, सारा ही शुरू तो पढ़ लो शब्द। उपजे निपजे निपज समाई, नैन देखत एहो जग जा। देखो ऐदा बचन जे किते प्यार नाल बाणी दे पढ़िया करिए, किवें ना चोटां बचन, किवें ना कबीर सतगुर सूरमे आ बाण वजदे ने, ऐ वजदे ने अंदर सत्तें टिकाणे ते वजदे ने,
ਸਿੱਧਾ ਤੀਰ ਵੱਜਦਾ ਐ ਬਾਣੀ ਟਿਕ ਕੇ ਪੜਿਆ ਕਰੀ ਲੋ ਸ਼ੁਰੂ ਤੋਂ ਪੜੋ ਆਰਾਮ ਨਾਲ ਸੁਣੋ ਪੈਦਾ ਹੁੰਦਾ ਹੈ ਮਾਤਾ ਦੇ ਉਦਰ ਦੇ ਵਿੱਚ ਪਲਦਾ ਹੈ ਪੈਦਾ ਹੁੰਦਾ ਹੈ ਵੱਧਦਾ ਹੈ ਫਿਰ ਜਵਾਨ ਹੁੰਦਾ ਹੈ ਫਿਰ ਘਟਣ ਲੱਗ ਪੈਂਦਾ ਹੈ ਫਿਰ ਹੌਲੀ ਹੌਲੀ ਖਤਮ ਹੋ ਜਾਂਦਾ ਹੈ ਖੇਡ ਹੀ ਇਦਾਂ ਦੀ ਬਣੀ ਹੋਈ ਹੈ ਉਪਜੈ ਨਿਪਜੈ ਨਿਪਜ ਔਰ ਇਦਾਂ ਹੀ ਤੁਰਿਆ ਜਾਂਦਾ ਜੀ ਵੇਖੋ ਫਿਰ ਸੁਣੋ ਉਪਜੈ ਨਿਪਜੈ ਨਿਪਜ ਸਮਾਈ ਨੈਣ ਹੈ ਦੇਖ ਇਹੋ ਜਗ ਜਾਈ ਲਾਜ ਨਾ ਮਰ ਹੋ ਕਹੋ ਕਰੂ ਮੇਰਾ ਅੰਤ ਕੀ ਬਾਰ ਨਹੀਂ ਕਛ ਤੇਰਾ ਕਹਿੰਦੇ ਸ਼ਰਮ ਨਾਲ ਮਰਦਾ ਨੀ ਜਦੋਂ ਕਹਿੰਦਾ ਵੀ ਘਰ ਮੇਰਾ ਤੇਰਾ ਤੇ ਸਰੀਰ ਨੀ ਤੇਰਾ ਕੋਈ ਬੰਦਾ ਦਾਵਾ ਕਰ ਸਕਦਾ ਅੱਖਾਂ ਮੇਰੀਆਂ ਕਿੰਨਾ ਚਿਰ ਦਾ ਗਰੰਟੀ ਹੈ ਅੱਖਾਂ ਦੀ ਕਿਹੜੀ ਚੀਜ਼ ਦੀ ਗਰੰਟੀ ਲੈ ਲਓਗੇ ਆ ਸਰੀਰ ਵਿੱਚ ਕਿਹੜੀ ਚੀਜ਼ ਦੀ ਕਿਵੇਂ ਸਰੀਰ ਗਲਦਾ ਜਾ ਲਿਆ ਜਾ ਰਿਹਾ ਇਹ ਤਨ ਹੋਏਗੋ ਭਸਮ ਕੀ ਢੇਰੀ ਚੱਪਣ ਚੱਲਣ ਰਤਨ ਸੇ ਸੁਣੀਅਰ ਬਹਿ ਗਏ ਹੇੜੇ ਮੁੱਤੀ ਧਾ ਤੇ ਜਾਨੀ ਚੱਲ ਗਏ ਕੰਨਾਂ ਤੋਂ ਬੋਲੇ ਹੋ ਗਏ ਅੱਖਾਂ ਤੋਂ ਘੱਟ ਦਿਸਣ ਲੱਗ ਪਿਆ ਪੱਗ ਡੱਗ ਮਗਾਉਣ ਲੱਗ ਪਏ ਪੈਰਾਂ ਤੋਂ ਤੁਰਿਆ ਨਹੀਂ ਜਾਂਦਾ ਫਰੀਦਾ ਇੰਨੀ ਨਿੱਕੀ ਜੰਗੀ ਹੈ ਥਲ ਡੂੰਗਰ ਭਵੇਂ ਓਮ ਅੱਜ ਫਰੀਦਾ ਗੁਜੜਾ ਸਹਿ ਕੋਹਾਂ ਥੀ ਓਮ ਕਿਵੇਂ ਸਰੀਰ ਗਲਦਾ ਜਾ ਰਿਹਾ ਕਿਸੇ ਚੀਜ਼ ਦਾ ਮਾਣ ਕਰ ਸਕਦੇ ਆ ਜੀ ਇੱਥੇ ਭਗਤ ਜੀ ਕਹਿੰਦੇ ਨੇ ਲਾਜ ਨਾ ਮਰੋ ਕਹੋ ਘਰ ਮੇਰਾ ਕਹਿੰਦੇ ਸ਼ਰਮ ਨਾਲ ਮਰਦਾ ਨਹੀਂ ਜਦੋਂ ਕਹਿੰਦਾ ਵੀ ਮੇਰਾ ਘਰ ਮੇਰੀ ਪ੍ਰਾਪਰਟੀ ਤੇਰਾ ਆ ਤੇਰਾ ਨਹੀਂ ਜਿੱਦਣ ਜੰਮੇ ਸੀ ਸਭ ਤੋਂ ਪਹਿਲਾਂ ਸਰੀਰ ਦਾ ਹੀ ਫਿਕਰ ਕੀਤਾ ਸੀ ਜਿੱਦਣ ਜੰਮੇ ਸੀ ਉਦੋਂ ਰੋਏ ਕਹਿੰਦੇ ਭੁੱਖ ਲੱਗੀ ਹੈ ਸਭ ਤੋਂ ਪਹਿਲਾਂ ਸਰੀਰ ਦਾ ਧਿਆਨ ਆਇਆ ਬੰਦੇ ਨੂੰ ਜਿੰਨੇ ਜਦੋਂ ਜੰਮੇ ਸੀ ਰੋਏ ਸੀ ਕਿਉਂਕਿ ਭੁੱਖ ਲੱਗੀ ਸੀ ਸਰੀਰ ਦਾ ਧਿਆਨ ਆਇਆ ਇਹਨੂੰ ਪਾਲਦੇ ਰਹੇ ਇਹਨੂੰ ਸਾਂਭਦੇ ਰਹੇ ਇਹਨੂੰ ਵਧਾਉਣ ਦੀ ਕੋਸ਼ਿਸ਼ ਕੀਤੀ ਸਵਾਰ ਕੇ ਰੱਖਦੇ ਰਹੇ ਇਹਦੇ ਲਈ ਇਹਨੂੰ ਸਾਂਭਣ ਬੱਚੇ ਪੈਦਾ ਕੀਤੇ ਇਹਦੇ ਲਈ ਘਰ ਬਣਾਏ ਪਰ ਬੰਨਾ ਤੇ ਇਹ ਨਹੀਂ ਸਾਡਾ ਇਹਦੇ ਤੋਂ ਪੈਦਾ ਹੋਏ ਕਿੱਥੋਂ ਬਣ ਜਾਣਗੇ ਆ ਨਹੀਂ ਬੰਨਾ ਸਾਡਾ ਇਹ ਸਰੀਰ ਨੇ ਸਾਥ ਛੱਡ ਦੇਣਾ ਇੱਕ ਦਿਨ ਭਾਈ ਲਾਜ ਨਾ ਮਰੋ ਕਹੋ ਘਰ ਮੇਰਾ ਕਹਿੰਦੇ ਸ਼ਰਮ ਨਾਲ ਮਰਦਾ ਨਹੀਂ ਜਦੋਂ ਕਹਿੰਦਾ ਵੀ ਮੇਰਾ ਘਰ ਇਦਾਂ ਹੱਥ ਕਰ ਗਈ ਨਾ ਮੇਰਾ ਕਹਿੰਦੇ ਸ਼ਰਮ ਨਹੀਂ ਆਉਂਦੀ ਉਦੋਂ ਰਹਿ ਲੈ ਜਿੰਨਾ ਚਿਰ ਰਹਿਣਾ ਇਦਾਂ ਕਿਹਾ ਕਰ ਵੀ ਠੀਕ ਹੈ ਦਸ ਸਾਲ ਪੰਦਰਾਂ ਸਾਲ ਜਿੰਨਾ ਚਿਰ ਸਾਹ ਚੱਲਦੇ ਨੇ ਰਹਿ ਲਈਏ ਪਰ ਮੇਰਾ ਇੱਥੇ ਕੱਖ ਨਹੀਂ ਪ੍ਰਾਣੀ ਕਿਆ ਮੇਰਾ ਕਿਆ ਤੇਰਾ ਜੈਸੇ ਤਰਵਰ ਪੰਖ ਬਸੇਰਾ ਰਾਖੋ ਕੰਧ ਉਸਾਰੋ ਨੀਵਾ ਸਾਢੇ ਤੀਨ ਹੱਥ ਤੇਰੀ ਸੀਮਾ ਸਾਢੇ ਤਿੰਨ ਹੱਥ ਹੈ ਬੰਕੇ ਬਾਲ ਪਾਗ ਸਿਰ ਡੇਰੀ ਇਹ ਤਨ ਹੋਏਗੋ ਭਸਮ ਕੀ ਢੇਰੀ ਉੱਚੇ ਮੰਦਰ ਸੁੰਦਰ ਨਾਰੀ ਰਾਮ ਨਾਮ ਬਿਨ ਬਾਜੀ ਹਾਰੀ ਮੇਰੀ ਜਾਤ ਕਮੀਨੀ ਪਾਤ ਕਮੀਨੀ ਓਛਾ ਜਨਮ ਹਮਾਰਾ ਤੁਮ ਸਰਨਾਗਤ ਰਾਜਾ ਰਾਮ ਚੰਦ ਕਹਿ ਰਵਿਦਾਸ ਲਾਜ ਨਾ ਮਰੋ ਕਹੋ ਘਰ ਮੇਰਾ ਲੋ ਪੜ ਲਾਜ ਨਾ ਮਰੋ ਕਹੋ ਘਰ ਮੇਰਾ ਅੰਤ ਕੀ ਬਾਰ ਨਹੀਂ ਕਛ ਤੇਰਾ ਅਨਕ ਜਤਨ ਕਰ ਕਾਇਆ ਪਾਲੀ ਮਰਦੀ ਬਾਰ ਅਗਨ ਸੰਜਲ ਮਰਦੀ ਬਾਰ ਅਗਨ ਸੰਜਲ ਸਿੱਧੇ ਹੀ ਅਰਥ ਨੇ ਦੱਸੋ ਸਮਝ ਆਈ ਕਿ ਨਹੀਂ ਪੰਗਤੀ ਬੋਲੋ ਜੀ ਆ ਗਈ ਸਮਝ ਅਰਥ ਕਰਨ ਦੀ ਲੋੜ ਹੀ ਨਹੀਂ ਪੈਂਦੀ ਇਦਾਂ ਹੀ ਸਮਝ ਆਈ ਜਾਂਦੀ ਹੈ ਕਿੰਨੇ ਸੌਖੇ ਬਚਨ ਨੇ ਗੁਰੂ ਸਾਹਿਬ ਹਾਂਜੀ
ਚੋਆ ਚੰਦਨ ਮਰਦਨ ਅੰਗਾ ਸੋ ਤਨ ਜਲੈ ਕਾਠ ਕੈ ਸੰਗਾ। ਕਿੰਨਾ ਕੁਝ ਕਰਦੇ ਆ ਜੀ ਸਰੀਰ ਲਈ, ਕਿੰਨਾ ਚੋਆ ਚੰਦਨ, ਕਿੰਨਾ ਕੁਝ ਲੱਗਦਾ, ਕਿੰਨਾ ਸਾਂਭ ਸਾਂਭ ਕੇ ਰੱਖਦੇ ਆ, ਕਈ ਤਰੀਕਿਆਂ ਨਾਲ ਕਾਇਆ ਨੂੰ ਪਾਲਦੇ ਆ, ਪਰ ਕਿਵੇਂ ਫਿਰ ਸਰੀਰ ਸੜਦਾ ਹੈ। ਆ ਸਰੀਰ ਭਰਪੂਰ ਬਹੁਪ ਸੁਗੰਧਾ ਪਰਸ ਮਾਨੁੱਖ ਦੇਹ ਮਲੀਨ ਮਜਾ ਰੁਦਰ ਦੁਰਗੰਧਾ ਨਾਨਕ ਅਥਗਰ ਬੇਣ ਅਗਿਆਨ ਨੂੰ। ਕਹਿੰਦੇ ਐਡਾ ਗੰਦਾ ਹੈ, ਮਾਫ ਕਰਨਾ ਸਾਨੂੰ ਕਹਿੰਦੇ ਹੈ, ਕਹਿੰਦੇ ਸਰੀਰ ਐਡਾ ਗੰਦਾ ਹੈ ਕਿ ਸੋਹਣੇ ਸੋਹਣੇ ਚੰਦਨ ਜਿਹੜਾ ਕਪੂਰ ਬਣਦਾ ਹੈ, ਭਰਪੂਰ ਬਹੁਪ ਸੁਗੰਧਾ ਫੁੱਲਾਂ ਤੋਂ ਅਤਰ ਬਣਦਾ ਹੈ, ਇਤਰ ਕਹਿੰਦੇ ਆ ਜਿਹਨੂੰ, ਪਰਫਿਊਮ ਕਹਿ ਲਓ ਤੁਸੀਂ ਸਿੱਧਾ ਜਿਹਾ, ਵੀ ਅਤਰ ਬਣਦਾ, ਪਾਊਡਰ ਬਣਦੇ ਨੇ, ਕਿੰਨਾ ਕੁਝ ਬਣਦਾ ਹੈ, ਤੇ ਸਾਡੇ ਸਰੀਰ ਨਾਲ ਲੱਗਦਾ ਹੈ, ਸਵੇਰੇ ਲੱਗਦਾ ਹੈ, ਬੜੀ ਖੁਸ਼ਬੂ ਆਉਂਦੀ ਹੈ, ਬੜੀ ਮਹਿਕ ਆਉਂਦੀ ਹੈ, ਤੇ ਬੰਦਾ ਐਵੇਂ ਹੀ ਮਾਨ ਕਰਦਾ ਚੌੜਾ ਹੋਇਆ ਤੁਰਿਆ ਫਿਰਦਾ ਹੈ। ਕਹਿੰਦੇ ਓਏ ਤੂੰ ਤੇ ਐਡਾ ਗੰਦਾ ਹੈ, ਇੰਨੀਆਂ ਸੋਹਣੀਆਂ ਚੀਜ਼ਾਂ ਡੱਬੀਆਂ ਵਿੱਚ ਬੰਦ ਸੀ ਤੇ ਮਹਿਕ ਆਉਂਦੀ ਸੀ, ਜਦੋਂ ਨੇੜੇ ਜਾਂਦੇ ਸੀ ਨੱਕ ਦੇ ਨੇੜੇ ਲਾਉਂਦੇ ਸੀ ਮਹਿਕ ਆਉਂਦੀ ਸੀ। ਕਹਿੰਦੇ ਕਾਹਦਾ ਮਾਨ ਕਰਦਾ ਹੈ, ਐਡਾ ਗੰਦਾ ਸਵੇਰੇ ਲਾ ਕੇ ਗਿਆ ਸੀ, ਸ਼ਾਮ ਨੂੰ ਤੂੰ ਤੇ ਇਹਨਾਂ ਨੂੰ ਵੀ ਗੰਦਿਆਂ ਕਰਦਾ। ਲੈ ਬਦਬੂ ਲੱਗ ਪਈ ਆਉਣ, ਤੇਰੇ ਨਾਲ ਲੱਗ ਕੇ ਤੇ ਪਰਫਿਊਮ ਵੀ ਮਾੜਾ ਹੋ ਜਾਂਦਾ ਹੈ, ਇਤਰ ਵੀ ਵਧੀਆ ਨਹੀਂ ਰਹਿੰਦੇ, ਪਾਊਡਰ ਵੀ ਮੈਲ ਬਣ ਜਾਂਦਾ, ਸਵੇਰੇ ਲਾਓ ਤੇ ਬੜਾ ਵਧੀਆ ਹੁੰਦਾ, ਸ਼ਾਮ ਨੂੰ ਵੇਖੋ। ਆ ਸਰੀਰ ਹਰ ਵੇਲੇ ਇਦਾਂ ਇਹਦੇ ਵਿੱਚੋਂ ਪਸੀਨਾ ਨਿਕਲਣਾ ਹੈ, ਕਾਹਦਾ ਮਾਨ ਕਰਦੇ ਆ ਫਿਰ। ਮਜਾ ਰੁਦਰ ਦੁਰਗੰਧਾ ਨਾਨਕ ਅਥਗਰ ਬੇਣ ਅਗਿਆਨ ਨੂੰ, ਐਵੇਂ ਹੀ ਮਾਨ ਕਰੀ ਜਾਂਦਾ ਅਗਿਆਨੀਆਂ ਮਨਾ, ਕਾਹਦਾ ਮਾਨ ਕਰਦਾ ਫਿਰ। ਵੇਖੋ ਕੀ ਕਹਿੰਦੇ, ਕਹੋ ਕਬੀਰ ਸੁਨੋ ਰੇ ਗੁਨੀਆ। ਭਾਈ ਸਿਆਣਿਓ ਸੁਣ ਲਓ, ਉਹ ਗੁਣੀਓ ਸਿਆਣਿਓ ਸੁਣੋ, ਪੜੋ ਪੜੋ। ਕਹੋ ਕਬੀਰ ਸੁਨੋ ਰੇ ਗੁਨੀਆ, ਬਿਨ ਸੈ ਗੁਰੂਪ ਦੇਖੇ ਸਭ ਦੁਨੀਆ। ਕਹੋ ਕਬੀਰ, ਕਬੀਰ ਸਭ ਕਹਿੰਦੇ ਨੇ ਵੇਖੇਗੀ ਦੁਨੀਆ, ਖਤਮ ਹੋ ਜਾਣਾ ਆ ਸਰੀਰ ਇੱਕ ਦਿਨ, ਦਸ ਬਾਲਤਨ ਵੀਹ ਸਰਵਣ ਤੀਸਾਂ ਕਾ ਸੁੰਦਰ ਕਹਾਵੈ, ਚਾਲੀ ਸੀਪੁਰ ਹੋਏ ਪਚਾਸੀ ਪੱਗ ਖਿੱਸੈ ਸੱਠੀ ਕੇ ਬੜੇ ਪਾ, ਸੱਤਰ ਕਾ ਮਤਹੀਣ ਅਸੀਹਾਂ ਕਾ ਵਿਵਹਾਰ ਨਾ ਪਾਵੈ, ਨਵੇਂ ਕਾ ਸਹਿਜਾਸਣੀ ਮੂਲ ਨਾ ਜਾਣੈ ਅਪ ਬਲ, ਢੰਡੋਲਿਮ ਢੁੰਡਿਮ ਡਿੱਠ ਮੈਂ ਨਾਨਕ ਜਗ ਧੂਏ ਕਾ ਤਬਲ ਹਾਰ। ਹੈ ਕੀ ਹੈ ਮਾਨ ਕਾਹਦਾ ਕਰਦੇ ਆ ਫਿਰ ਪ੍ਰਾਣੀ, ਕਿਆ ਮੇਰਾ ਕਿਆ ਤੇਰਾ, ਹੈ ਕੀ ਹੈ ਸਾਡਾ ਇੱਥੇ। ਇਸ ਕਰਕੇ ਭਾਈ ਸਤਿਗੁਰੂ ਜੀ ਦੇ ਚਰਨਾਂ ਵਿੱਚ ਆ ਕੇ ਗੁਰੂ ਸਾਹਿਬ ਦੇ ਬਚਨ ਸੁਣ ਕੇ ਸੋਹਣੇ ਬਣੀਏ, ਵਿਚਾਰ ਸੋਹਣੇ ਬਣ ਜਾਂਦੇ ਆ, ਫਿਰ ਜਦੋਂ ਵਿਚਾਰ ਸੋਹਣੇ ਬਣਨਗੇ, ਸੋਚ ਚੰਗੀ ਹੋਏਗੀ, ਫਿਰ ਕੰਮ ਚੰਗੇ ਕਰਾਂਗੇ। ਧਿਆਨ ਨਾਲ ਸੁਣਿਓ ਆਹ ਗੱਲ, ਧਿਆਨ ਨਾਲ ਸੁਣਿਓ ਬਾਈ, ਜਦੋਂ ਵਿਚਾਰ ਚੰਗੇ ਹੋਣਗੇ ਫਿਰ ਕਰਮ ਚੰਗੇ ਹੋਣਗੇ, ਜਦੋਂ ਕਰਮ ਚੰਗੇ ਕਰਾਂਗੇ ਤੇ ਚੰਗੇ ਕਰਮਾਂ ਵਿੱਚੋਂ ਪ੍ਰਸੰਨਤਾ ਮਿਲਦੀ ਹੈ, ਪੈਸਾ ਭਾਵੇਂ ਘੱਟ ਹੀ ਮਿਲੇ। ਚੰਗੇ ਕੰਮ ਜਿਹੜਾ ਬੰਦਾ ਕਰਦਾ ਚੰਗੇ ਕੰਮਾਂ 'ਚੋਂ ਪ੍ਰਸੰਨਤਾ ਮਿਲਦੀ ਹੈ, ਪੈਸਾ ਭਾਵੇਂ ਘੱਟ ਮਿਲੇ, ਪ੍ਰਸੰਨਤਾ ਆਨੰਦ ਸਤਿਗੁਰੂ ਜੀ ਦੇ ਬਚਨਾਂ ਨੂੰ ਸਮਝ ਕੇ ਜਦੋਂ ਅਸੀਂ ਸਹੀ ਕੰਮ ਜ਼ਿੰਦਗੀ ਵਿੱਚ ਕਰਦੇ ਹਾਂ, ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਹਾਂ, ਫਿਰ ਪੈਸਾ ਭਾਵੇਂ ਘੱਟ ਮਿਲੇ ਪਰ ਪ੍ਰਸੰਨਤਾ ਬਹੁਤ ਮਿਲਦੀ ਹੈ, ਵੀ ਮਨਾ ਸਹੀ ਜਾ ਰਿਹਾ, ਆਖੋ ਸਤਨਾਮ, ਸਹੀ ਜਾ ਰਿਹਾ, ਹੁਣ ਆਨੰਦ ਬਹੁਤ ਹੈ।
ਹੁਣ ਗਲਤ ਨਹੀਂ ਜਾ ਰਹੇ ਸਹੀ ਜਾ ਰਹੇ ਗੁਰੂ ਜੀ ਦੇ ਕਹੇ ਮੁਤਾਬਕ ਚੱਲ ਰਹੇ ਆ ਹੁਣ ਗਲਤ ਨਹੀਂ ਜਾ ਰਹੇ ਐ ਸਹੀ ਜਾ ਰਹੇ ਹੁਣ